ਹੁੰਦੇ ਨੇ ਤਾਂ ਜੋਗੀਆਂ ਕੂ ਵੀ ਡੰਗ ਗਿੰਦੇ ਨੇ ਨਾ ਕਾਬਿਲ ਬੇਇਤਬਾਰ ਹੁੰਦੇ ਨੇ ਓਏ ਤੂੰ ਆਤਿਫ ਦਾ ਚੰਨ ਤੂੰ ਕਮਲਾ ਹੈ ਭੱਲਾ ਨਾਗ ਵੀ ਕਹਿੰਦੇ ਯਾਰ ਹੁੰਦੇ ਭੱਲਾ ਨਾਗ ਵੀ ਕਹਿੰਦੇ ਯਾਰ ਹੁੰਦੇ ਨੇ ਤੇ ਪਾਇਲ ਚੌਧਰੀ ਤਰੇ ਵੀਕਾਂ ਦੀ ਪੇਮੈਂਟ ਉਧਾਰ ਹੁੰਦੇ ਮੈਂ ਸੁਣਿਆ ਇੱਥੇ ਆ ਕੇ ਬੰਦੇ ਖਵਾਰ ਹੁੰਦੇ ਹਾਂ ਜੀ ਮੈਂ ਕੁਛ ਨਾ ਸੁਣ ਮੇਰੀ ਗੱਲ ਸੁਣੋ ਤੂੰ ਸੁਣਾ ਮੈਂ ਇੱਕ ਸ਼ੇਰ ਸੁਣਾਣੀ ਹੈ ਅਦਬੀ ਸ਼ੇਰ ਲੇਕਿਨ ਉਹਨਾਂ ਕੇ ਨਾਂਗ ਪਰੇ ਰਾਤ ਨੂੰ ਤਾਂ ਨਾਂਗ ਨੂੰ ਪਕੜੀ ਪਈ ਹੁੰਦੀ ਹੈ ਮੈਂ ਨਹੀਂ ਰੋਣਾ ਕੁਝ ਨਹੀਂ ਕਹਤਾ ਉਹ ਨਾ ਕੁਝ ਨਹੀਂ ਕਹਤਾ ਤੇਰੇ ਪਕੜ ਪਕੜ ਕੇ ਨਾਂਗ ਦਾ ਸਿਰ ਛਿਲੀ ਦਿੱਤਾ ਸਾਲਿਆ ਮੈਂ ਅਦਬੀ ਸ਼ੇਰ ਸੁਣਾਤੀ ਹੂੰ ਸੁਣਾਓ ਉਸਕੇ ਬਾਅਦ ਆਪ ਵੀ ਸ਼ੇਰ ਸੁਣਾਣਾ ਮੈਂ ਸੁਣਾਉਂਗੀ ਠੀਕ ਹੈ ਅਦਾ ਕਿਥਾ ਮੰਜ ਵਸੇ ਆ ਇਨਸ਼ਾਅੱਲਾ ਵਸਦਾ ਰਵੇ ਕਿਥਾ ਮੰਜ ਵਸੇ ਆ ਇਨਸ਼ਾਅੱਲਾ ਵਸਦਾ ਰਵੇ ਮੇਡਾ ਅਮਨ ਸਕੂਨ ਵਜਾ ਕੇ ਤੇ ਆਖਿਆ ਹਾਈ ਮੈਂ ਵਾਲਾ ਸਾਂ ਦੋ ਚਾਰ ਦਿਹਾੜੇ ਲਾ ਕੇ ਤੇ ਕਰ ਕਿਉਂ ਬੇਵਸ ਨਾਲ ਕੂੜ ਗਿਆ ਚੰਨਾ ਕੂੜੀਏ ਕਸਮਾ ਖਾ ਕੇ ਕੀ ਬਾਤ ਹੈ ਵਾਹ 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 ਜੀ ਕੂੜੀਏ ਪਾਕਿਸਤਾਨ ਦੇ ਹੁਣ ਮੈਂ ਜਿਹੜੀ ਹਸਤੀ ਦਾ ਜ਼ਿਕਰ ਕਰਨ ਲੱਗੀ ਹਾਂ ਹਾਂ ਪਾਕਿਸਤਾਨ ਦੇ ਬਹੁਤ ਵੱਡੇ ਸ਼ਾਇਰ ਅੱਲਾ ਪਾਕ ਉਹਨਾਂ ਨੂੰ ਸਿਹਤ ਤੰਦਰੁਸਤੀ ਦੇਵੇ ਅੱਲਾ ਪਾਕ ਉਹਨਾਂ ਨੂੰ ਹਰ ਕਾਮਯਾਬੀ ਦੇਵੇ ਉਹ ਕੋ ਨੇ ਮੈਂ ਆਪ ਹਾਂ ਮਾਰੀ ਜਾ ਤੇ ਚੰਗੀ ਗੱਲ ਹੈ ਕਹਿੰਦੇ ਅਫਸਾਨਾ ਇਸ਼ਕ ਅਭੀ ਅੰਜਾਮ ਤੱਕ ਨਹੀਂ ਪਹੁੰਚਿਆ ਕੀ ਅਫਸਾਨਾ ਇਸ਼ਕ ਬੋਲ ਉਰਦੂ ਅੱਲਾ ਦਾ ਦੇ ਦੱਸ ਪੜੇ ਮੈਂ ਸਰੈਕੀਆ ਸੁਣਾ ਦੇਨੀ ਆ ਰਹਿ ਕਿੱਥੇ ਆ ਕਹਿੰਦੇ ਦਿਲਾ ਫੁੱਲ ਵੰਜ ਗੁਜ਼ਰੇ ਵੇਲਿਆਂ ਹਾਂ ਦਿਲਾ ਫੁੱਲ ਵੰਜ ਗੁਜ਼ਰੇ ਵੇਲਿਆਂ ਨੂੰ ਉਹ ਸ਼ਹਿਰ ਨਾ ਰਹੇ ਉਹ ਫਨਕਾਰ ਨਾ ਰਹੇ ਤੇ ਉਹਦੀ ਜ਼ੁਲਫ ਸਿਆਹ ਦੇ ਕੁੰਡਲ ਤੇ ਹੀਰੇ ਮੋਤੀ ਦੇ ਚਮਕਾਰ ਨਾ ਰਹੇ ਤੇ ਕੋਈ ਬੁਲਬੁਲ ਕੋਇਲ ਕੂਕ ਦੀ ਨਹੀਂ ਉਹ ਬਾਗ ਨਾ ਰਹੇ ਉਹ ਗੁਲਜ਼ਾਰ ਨਾ ਰਹੇ ਤੇ ਤਕਦੀਰ ਸਜਾਦ ਮੁਰਾਗ ਤੇ ਆਏ ਪਹਿਲੇ ਵਖਤ ਨਾ ਰਹੇ ਵਤ ਯਾਰ ਨਾ ਰਹੇ ਤੁਸਾਂ ਸੁਣਾਓ ਬਾਬਾ ਨਾਗਾ ਵਾਲਾ ਸੁੱਜਾ ਬਾਬੀ ਤੋੜੇ ਕੱਖਾਂ ਸਾਵਲ ਗਲੀਆਂ ਦੇ ਸਾਕੂ ਸਾਮ ਕੇ ਰੱਖ ਤੇਰੇ ਕਾਮਾਂ ਸੂ ਤੂੰ ਮਾਲਿਕ ਬੇਸ਼ਕ ਮੁਲਕੇ ਦਾ ਸਾਕੂ ਨਾ ਕਰ ਵਕਤ ਤੇਰੇ ਕਾਮਾਂ ਸੂ ਕਮ ਕੱਖੀਆਂ ਨਾਲ ਵੀ ਬਹਿ ਵੈਂਦਾ ਹੈ ਸਾਕੂ ਆਖ ਚਾ ਕੱਖ ਤੇਰੇ ਕਾਮਾਂ ਸੂ ਸਾਕੂ ਬਾਲ ਕੇ ਸ਼ਾਕਿਰ ਤੂੰ ਅੱਖ ਹੱਥੇ ਕੇ ਜਾਂ ਥੀਵੇਂ ਲੱਗ ਤੇਰੇ ਕਾਮਾਂ ਤੇਰੇ ਕਾਮਾਂ ਸੂ ਤੂੰ ਰਾਤੀ ਸੂਰਾਤੀ ਪਹਿਲ ਚੌਧਰੀ ਦਰਵਾਜ਼ਾ ਬੰਦ ਨਾ ਕਰੀ ਮੈਂ ਪੰਜ ਛੇ ਬੰਦੇ ਸਮੇਤ ਵੱਲ ਵੱਲ ਆਸੂ ਅੱਲਾ